हेलो स्टूडेंट्स, टुडेस माय टॉपिक इज फार्मर बिल 2020। आओ हुण असीं जानदे हाँ कि फार्मर बिल की हुंदा है, व्हाट इज फार्मर बिल। किसान बिल है जिहड़े ओह दे विरोधी क्यों हन, ठीक है, इस दे बारे असीं डीपली एनालाइज करांगे। पार्लियामेंट विच केड़े तीन बिल है जिहड़े फार्मर नाल रिलेटेड पास होए हन, जिहड़े कि किसान विरोधी हन, जां किसान जिस बिलां दा प्रोटेस्ट कर रहे हन उन्हां दे बारे अज असीं डीपली एनालाइज करांगे। नाउ स्टार्ट माई वीडियो। फार्मर बिल दे इंट्रोडक्शन वजो असीं कह सकते हाँ कि फार्मर बिल है जिहड़ा इह फार्मर्स दे अगेंस्ट विच एक पास किया गया, पार्लियामेंट द्वारा पास किया गया एक किसान बिल है जिहड़ा कि 2020 विच पास किया गया सी। ठीक है, कुछ ही दिन पहला की होया कि खेती नाल रिलेटेड 3 बिल है जिहड़े पार्लियामेंट विच पास किए गए, अते ए फार्म बिल है जिहड़े जदो पास होए तां काफी हंगामा होया। ठीक है, जिस ओपोजिशन विच की आ गईयां ने इस दी वोट ही नहीं पुआई गई सी, ए भी किया गया। ठीक है, ते राज्य एंड राज्य लोक सभा दोनों वालों की ए बिल पास कर दिया गया, ते वर्तमान समय पार्लियामेंट प्रेसिडेंट ने भी इस नु अपनी मंजूरी है जिहड़ी ओ दे दिती है। गल की सी इन जो राज्य सभा एंड लोक सभा विच पास हुई है ते पार्लियामेंट दी मोहर लग गई, ता जो जून विच की है इस नु एक ऑर्डिनेंस द्वारा जनता दे सामने जिहड़ा पेश किया गया किस नु फार्मर बिल नु। उस समय भी इसका काफी विरोध होया सी, वड्डे स्तर ते भी इसका विरोध है जिहड़ा सितंबर विच जिहड़ा देखण नूं मिलिया सी। मुख्य तौर ते जिहड़ा ये विरोध प्रदर्शन सी ये हरियाणा, पंजाब, उत्तर प्रदेश विच मेनली देखण नूं मिलिया सी। ठीक है, तो इस बिल नूं क्यों सारे विरोधी सी, क्यों फार्मर्स दे विरोध विच ये बिल जिहड़ा पास होया, जो फार्मर इस बिल नूं अपना विरोधी क्यों समझदे हन, आओ हुण असीं इस बारे पढ़ते हैं। आओ हुण असीं जिहड़े पार्लियामेंट द्वारा किसान बिल 2020 पास किए गए सी, जिहड़े तीन बिल पास किए गए सी उन्हां दे नामां बारे जान लैणे आ। सब तो पहला है दी फार्मर प्रोड्यूस ट्रेड एंड कॉमर्स, ठीक है, प्रमोशन एंड फैसिलिटी बिल 2020। ठीक है, एंड सेकंड बिल है दी फार्मर एम्पावरमेंट प्रोटेक्शन, ये फार्मर दी एम्पावरमेंट प्रोटेक्शन ना रिलेटेड है, एग्रीमेंट ऑन प्राइस एश्योरेंस एंड फार्म सर्विसेज बिल 2020। एंड दी थर्ड एंड दी लास्ट बिल है दी एसेंशियल कमोडिटीज बिल 2020। ठीक है, ये मेन 3 बिल्स के नाम से जेड़े की पार्लियामेंट द्वारा पास किए गए, जिन्होंने राज्यसभा एंड लोक सभा विच भी पास किया गया, अते वर्तमान समय प्रेसिडेंट दी भी मोहर है जेड़ी इस ते लग चुकी है। किसानों वालों इसका काफी वड्डे पद्धर ते विरोध किया गया, क्यों, क्योंकि किसान है जिहड़े इस बिल नूं अपना विरोधी समझते हैं, उन्होंने अगेंस्ट विच ये बिल है जिहड़ा पास कर दिया गया, इस नूं जनमत दा समर्थन है जिहड़ा प्राप्त नहीं होया, जिस अधीन की है किसानों वालों भारी मात्रा विच एक प्रोटेस्ट किया गया जो कि हजे तक भी चल रहा है। ये एक करंट मुद्दा रहा है जिसनों की है फार्मर्स वालों वड्डे तौर पर अपनाया गया है। ठीक है, तो आओ सब तो पहला असी वारी वारी से हरेक बिल नूं डीपली एनालाइज करांगे कि ये किस तरह नाल अगेंस्ट है, क्यों किस तरह नाल वर्क करेगा। ठीक है, इस दे बारे डीपली एनालाइज करांगे असी तिन्ने बिलों बारे। सब तो पहला असी फर्स्ट बिल बारे जानते हैं। आओ हुण असी बिल 1 बारे डीपली एनालाइज करते हाँ। सब तो पहला है बिल 1 सी साड़ा फार्म, इस अधीन किया गया कि फार्मर है जेड़े, किसान है जेड़े, फार्मर विल सेल हिज प्रोड्यूस क्रॉप विदाउट इंटरस्टेट बैरियर, भाव कि जदों किसान है जेड़े ओह अपनी जेड़ी फसल है जेड़ी अपनी उपज नूं किसी भी खेत्र विच जाके बेच सकते हैं विदाउट इंटरस्टेट बैरियर अधीन, कि किसी भी अंतरराज्जी स्टेट विच है जिहड़ा अपनी इस उपज नूं वेच सकदे हन। ठीक है, प्राइवेट मार्केट है जिहड़ी और मंडीज है जिहड़ी एस्टैबलिश कीतियां जाणगियां। ठीक है, APMC दे अधीन जिहड़ा मिडल मैन है जिहड़ा
ਉਸਨੂੰ ਰਿਮੂਵ ਕਰ ਦਿੱਤਾ ਜਾਵੇਗਾ, ਜਿਸਨੂੰ ਆੜਤੀ ਹੈ ਜਾਂ ਵਿਚੋਲਾ ਵਾਲਾ ਮੈਨ ਵੀ ਕਿਹਾ ਜਾਵੇਗਾ। ਠੀਕ ਹੈ, ਹੁਣ ਇਹ ਕੀ ਹੋਇਆ ਕਿ ਜਿਹੜਾ ਐਗਜ਼ਿਸਟਿੰਗ ਸਿਸਟਮ ਹੈ ਜਿਹੜਾ, ਉਸਨੂੰ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲਾਂ ਕੀ ਹੈ, ਜਿਹੜਾ ਇੰਡੀਆ ਹੈ, ਜਿਹੜਾ ਇਨ 1950 ਵਿੱਚ ਕੀ ਹੁੰਦਾ ਸੀ ਕਿ APMC ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਕਮੇਟੀ, APMC ਦੀ ਫੁੱਲ ਫਾਰਮ ਹੈ ਐਗਰੀਕਲਚਰ ਪ੍ਰੋਡਿਊਸ ਮਾਰਕੀਟਿੰਗ ਕਮੇਟੀ, ਸਥਾਪਿਤ ਕੀਤੀ ਗਈ ਸੀ। ਠੀਕ ਹੈ, ਜਿਸ ਦਿਨ ਕੀ ਹੋਇਆ ਕਿ ਕਿਸਾਨ ਹੈ ਆਪਣੀ ਫਸਲ ਲੈ ਕੇ APMC ਵਿੱਚ ਆਉਂਦੇ ਸੀ ਤੇ ਆੜ੍ਹਤੀ ਹੈ ਜਿਹੜੇ ਉਸਨੂੰ ਖਰੀਦ ਲੈਂਦੇ ਸੀ, ਠੀਕ ਹੈ, ਐਜ਼ ਅ ਮਿਡਲ ਮੈਨ। ਠੀਕ ਹੈ, ਤੇ ਉਹਨਾਂ ਤੋਂ ਕੀ ਹੈ, ਦੁਕਾਨਦਾਰ ਹੈ ਜਿਹੜੀ ਆਪਣੀ ਜਿਹੜਾ ਪ੍ਰੋਡਕਟ ਹੈ ਜਿਹੜਾ ਇਹ ਆੜ੍ਹਤੀਆਂ ਤੋਂ ਖਰੀਦਦੇ ਸੀ। ਤੇ ਵਿਚੋਲਗੇ ਵਾਲਾ ਮੈਨ ਹੈ ਜਿਹੜਾ ਆੜ੍ਹਤੀ ਦੇ ਰੂਪ ਵਿੱਚ ਕੰਮ ਕਰਦਾ ਸੀ। ਠੀਕ ਹੈ, ਤੋ ਇਸ ਤਰ੍ਹਾਂ ਕੀ ਹੈ, APMC ਵਿੱਚ ਕਈ ਮੈਨ ਹੈ ਜਿਹੜੇ ਕੰਮ ਕਰਦੇ ਸੀ, ਤੇ ਜਿਵੇਂ ਕਿ ਅਨਾਜ ਨੂੰ ਸਟੋਰੇਜ ਕਰਨਾ, ਅਨਾਜ ਨੂੰ ਇਕੱਠਾ ਕਰਨਾ ਵਗੈਰਾ ਵਗੈਰਾ। ਠੀਕ ਹੈ, ਤੋ ਇਸ ਤਰ੍ਹਾਂ ਨਾਲ ਕੀ ਹੈ, ਕਈ ਮੈਨ ਹੈ ਜਿਹੜੇ ਵਿਚੋਲਗੇ ਦੇ ਰੂਪ ਵਿੱਚ ਕੰਮ ਕਰਦੇ ਸੀ। ਤੇ ਇਹਨਾਂ ਸਾਰਿਆਂ ਨੂੰ ਕੀ ਹੈ, ਇਸ ਕਾਨੂੰਨ ਅਧੀਨ, ਇਸ ਬਿੱਲ ਦੇ ਅਧੀਨ ਹੈ ਜਿਹੜਾ ਖਤਮ ਕਰ ਦਿੱਤਾ ਗਿਆ। ਕਿ ਜਿਸ ਅਧੀਨ ਕਿ ਕਿਸਾਨਾਂ ਨੇ ਕੀ ਆਪਣੇ ਆਪ ਨੂੰ ਖਤਰੇ ਵਿੱਚ ਮਹਿਸੂਸ ਕੀਤਾ, ਕਈ ਨੌਜਵਾਨ ਜਿਹੜੇ ਸੀਗੇ ਜਿਹੜੇ ਮਿਡਲ ਮੈਨ ਦੇ ਰੂਪ ਵਿੱਚ ਕੰਮ ਕਰਦੇ ਸੀ, ਉਹਨਾਂ ਨੂੰ ਵੀ ਕਾਫੀ ਧੱਕਾ ਲੱਗਿਆ, ਉਹ ਇਸ ਦੇ ਅਗੇਂਸਟ ਹੋ ਗਏ। ਠੀਕ ਹੈ, ਤੋ ਇਸ ਬਿੱਲ ਦੇ ਅਧੀਨ ਕੀ ਹੋਇਆ ਕਿ ਜਿਹੜੇ ਦੁਕਾਨਦਾਰ ਸੀ ਉਹ ਡਾਇਰੈਕਟ ਫਾਰਮਰ ਤੋਂ ਸਬਜ਼ੀ ਕਣਕ ਖਰੀਦ ਸਕਦੇ ਹਨ। ਔਨ ਪੇਪਰ ਜਿਹੜਾ ਸਕੀਮ ਇਹ ਇੱਕ ਕਾਫੀ ਗੁੱਡ ਸੀ, ਪਰੰਤੂ ਕੀ ਹੈ, ਇਸਦਾ ਰਿਐਲਿਟੀ ਵਿੱਚ ਜਿਹੜਾ ਪ੍ਰੈਕਟੀਕਲੀ ਵਰਕ ਹੈ ਜਿਹੜਾ ਉਹ ਬੈਡ ਇੰਪੈਕਟ ਵਾਲਾ ਸੀ। ਠੀਕ ਹੈ, ਕਿਉਂਕਿ ਇਸਦਾ ਇੰਪੈਕਟ ਜਿਹੜਾ ਜ਼ਰੂਰੀ ਨਹੀਂ ਹੈ ਜੀ, ਜਿਹੜਾ ਪੋਜ਼ਿਟਿਵ ਨਾਲੋਂ ਕੀ ਹੈ, ਨੈਗੇਟਿਵ ਇੰਪੈਕਟ ਹੈ ਜਿਹੜਾ ਜ਼ਿਆਦਾ ਪੈਣ ਵਾਲਾ ਸੀ, ਕਿਉਂਕਿ ਕਿਸਾਨ ਹੈ ਜਿਹੜਾ ਉਹ ਆਪਣੀ ਫਸਲ ਨੂੰ APMC ਵਿੱਚ ਲੈ ਕੇ ਜਾਂਦਾ ਸੀ। ਜ਼ਰੂਰੀ ਨਹੀਂ ਹੈ ਵੀ ਹਰੇਕ ਕਿਸਾਨ ਹੈ ਜਿਹੜਾ ਉਹ APMC ਵਿੱਚ ਪਹੁੰਚ ਕੇ ਆਪਣੀ ਫਸਲ, ਆਪਣਾ ਪ੍ਰੋਡਕਸ਼ਨ ਹੈ ਜਿਹੜਾ ਵੇਚ ਪਾਉਂਦਾ ਹੈ। ਓਨਲੀ ਓਨ 6% ਜਿਹੜੇ ਫਾਰਮਰ ਹੈ ਜਿਹੜੇ APMC ਵਿੱਚ ਪਹੁੰਚ ਕੇ ਆਪਣੀ ਫਸਲ ਦਾ ਭੁਗਤਾਨ ਹੈ ਜਿਹੜਾ ਪ੍ਰਾਪਤ ਕਰ ਪਾਉਂਦੇ ਹਨ, ਤੇ ਉਹਨਾਂ ਨੂੰ ਉਹ ਪ੍ਰੋਪਰਲੀ ਜਿਹੜਾ ਪ੍ਰਾਈਸ ਹੈ ਜਿਹੜਾ ਉਹ ਵੀ ਕਿਸਾਨਾਂ ਨੂੰ ਪ੍ਰੋਪਰਲੀ ਨਹੀਂ ਮਿਲ ਪਾਉਂਦਾ। ਸੋ ਫਾਰਮਰ ਨੇ ਇਸ ਬਿੱਲ ਅਧੀਨ ਇਹ ਮਹਿਸੂਸ ਕੀਤਾ ਕਿ ਇੱਕ ਤਾਂ ਫਾਇਦਾ ਤਾਂ ਇਹ ਸੀ ਕਿ ਉਹ ਇੰਟਰਸਟੇਟ ਬੈਰੀਅਰ ਅਧੀਨ ਕਿਸੇ ਵੀ ਸਟੇਟ ਵਿੱਚ ਜਾ ਕੇ ਆਪਣੀ ਪ੍ਰੋਡਕਸ਼ਨ ਨੂੰ ਵੇਚ ਸਕਦੇ ਹਨ, ਆਪਣੇ ਕ੍ਰੋਪਸ ਨੂੰ, ਆਪਣੇ ਪ੍ਰੋਡਿਊਸ ਜਿਹੜੇ ਪ੍ਰੋਡਕਟ ਸੀ ਉਹਨਾਂ ਨੂੰ ਵੇਚ ਸਕਦੇ ਹਨ। ਪਰੰਤੂ ਕੀ ਹੈ, ਇਸ ਅਧੀਨ ਜਿਹੜੇ ਪ੍ਰਾਈਵੇਟ ਮੰਡੀਜ਼ ਸੀਗੀਆਂ ਉਹਨਾਂ ਦੀ ਐਸਟੈਬਲਿਸ਼ਮੈਂਟ ਕੀਤੀ ਗਈ, ਜੋ ਕਿ ਬੈਡ ਇੰਪੈਕਟ ਵਾਲੇ ਸੀ, ਵਿਚੋਲੀਆ ਸੀ ਜਾਂ ਆੜ੍ਹਤੀਆ ਸੀ ਉਹਨਾਂ ਨੂੰ ਰਿਮੂਵਡ ਕਰਨ ਦੀ ਬਜਾਏ ਕੀ ਹੈ, APMC ਵਿੱਚ ਕੀ ਹੈ, ਕਈ ਤਰ੍ਹਾਂ ਦੇ ਸੁਧਾਰ ਕਰਨ ਦੀ ਲੋੜ ਸੀ, ਨਾ ਕਿ ਇਹਨਾਂ ਨੂੰ ਰਿਮੂਵ ਕਰਨ ਦੀ। ਉਪਰੋਕਤ ਵੀਡੀਓ ਵਿੱਚ ਤੁਸੀਂ ਪਿਕਚਰ ਵਿੱਚ ਦੇਖ ਸਕਦੇ ਹੋ ਕਿ ਫਾਰਮਰਸ ਦੇ ਓਬਜੈਕਟਿਵਸ ਦੇ ਤੌਰ ਤੇ ਕੀ ਹੈ, ਜਿਹੜੀ ਪ੍ਰਾਈਵੇਟ ਮੰਡੀ ਹੈ ਜਿਹੜਾ ਫੁਲੀ ਮੰਡੀਜ਼ ਨੇ ਕੀ ਹੈ, ਫੁਲੀ ਕਲੋਜ਼ ਕਰ ਦਿੱਤਾ ਹੈ APMC ਨੂੰ। ਕਿਉਂ? ਕਿਉਂਕਿ ਇਸਦੀ ਜਿਹੜੀ ਸਥਿਤੀ ਹੈ, ਜਿਹੜੀ ਬੈਡ ਇੰਪੈਕਟ ਵਾਲੀ ਸਥਿਤੀ ਹੈ, ਇੰਡੀਆ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ, ਕਿਉਂਕਿ ਬਿਹਾਰ ਸਾਈਡ ਹੈ ਜਿਹੜਾ ਇਹ ਬਿੱਲ ਹੈ ਜਿਹੜਾ ਕਾਫੀ ਟਾਈਮ ਪਹਿਲਾਂ ਪਾਸ ਹੋ ਚੁੱਕਿਆ ਸੀ, ਅਤੇ ਉੱਥੇ ਇੰਨੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਫਿਰ ਵੀ ਇਹ ਜਿਹੜਾ ਨੌਰਥ ਸਾਈਡ ਜਿਹੜੀ ਪਾਰਲੀਮੈਂਟ ਨੇ ਇਹ ਬਿੱਲ ਪਾਸ ਕਰ ਦਿੱਤਾ ਹੈ, ਜਿਸ ਅਧੀਨ ਕਿ ਫਾਰਮਰਸ ਨੂੰ ਬਿਹਾਰ ਵਾਲੀ ਸਿਚੁਏਸ਼ਨ ਵਾਲਾ ਡਰ ਹੈ ਜਿਹੜਾ ਫਾਰਮਰਸ ਵਿੱਚ ਦੇਖਣ ਨੂੰ ਮਿਲਿਆ ਹੈ। ਠੀਕ ਹੈ, ਇਹ ਸਥਿਤੀ ਹੈ ਜਿਹੜੀ ਜ਼ਿਆਦਾ ਮਾਤਰਾ ਵਿੱਚ ਆ ਸਕਦੀ ਹੈ, ਕਿਉਂਕਿ 85% ਜਿਹੜੇ ਛੋਟੇ ਕਿਸਾਨ ਹੈ, ਠੀਕ ਹੈ, ਜਿਹੜੀ ਕਿ ਜ਼ਮੀਨ ਨਹੀਂ ਹੈ ਉਹਨਾਂ ਕੋਲ, ਸਟ੍ਰੈਟਜੀਜ਼ ਨਹੀਂ ਹੈ, ਅੱਛੀ ਮਸ਼ੀਨਾਂ ਨਹੀਂ ਹੈ, ਅੱਛੇ ਪ੍ਰੋਡਕਟਸ ਨਹੀਂ ਹੈ, ਜਿਸ ਅਧੀਨ ਕਿ ਉਹ ਆਪਣੇ ਕ੍ਰੋਪਸ ਨੂੰ, ਆਪਣੇ ਪ੍ਰੋਡਕਸ਼ਨ ਨੂੰ ਵਧਾ ਸਕਣ। ਠੀਕ ਹੈ, ਜਿਸ ਕਾਰਨ ਕੀ ਹੈ, 85% ਹੈ ਉਹ ਜਿਹੜੇ ਫਾਰਮਰ ਸੀਗੇ, ਛੋਟੇ ਕਿਸਾਨ ਹਨ, ਉਹ ਜ਼ਿਆਦਾਤਰ ਕੀ ਹੈ, ਵੱਡੀ ਕੰਪਨੀਆਂ ਨਾਲ ਲੈਣ ਦੇਣ ਨਹੀਂ ਕਰ ਸਕਦੇ, ਜਿਸ ਅਧੀਨ ਉਹ ਆਪਣੀ ਪ੍ਰੋਡਕਸ਼ਨ ਨੂੰ ਕੀ ਓਨਲੀ ਓਨ APMC ਵਿੱਚ ਜਾ ਕੇ ਵੇਚ ਸਕਦੇ ਸੀ, ਜਿਸ ਅਧੀਨ ਕੀ ਹੈ, ਥੋੜੀ ਆਪਣੀ ਉਪਜ ਦਾ ਉਚਿਤ ਮੁੱਲ ਹੈ ਜਿਹੜਾ ਪ੍ਰਾਪਤ ਕਰ ਸਕਦੀ ਸੀ। ਪਰੰਤੂ ਬਿੱਲ 1 ਦੇ ਅਕੋਰਡਿੰਗ ਕੀ ਹੈ, APMC ਨੂੰ ਫੁੱਲੀ ਰਿਮੂਵ ਕਰ ਦਿੱਤਾ ਗਿਆ, ਅਤੇ ਜਿਸ ਅਧੀਨ ਪ੍ਰਾਈਵੇਟ ਮੰਡੀਜ਼ ਦੀ ਐਸਟੈਬਲਿਸ਼ਮੈਂਟ ਕੀਤੀ ਗਈ। ਠੀਕ ਹੈ, ਇਸ ਐਸਟੈਬਲਿਸ਼ਮੈਂਟ ਦੇ ਅਧੀਨ ਜਿਹੜਾ ਬਿੱਲ ਹੈ ਜਿਹੜਾ ਫਾਰਮਰਸ ਲਈ ਇੱਕ ਅਗੇਂਸਟ ਪ੍ਰੋਟੈਸਟ ਦਾ ਕਾਰਨ ਬਣਿਆ। ਨੈਕਸਟ ਹੈ, ਸੈਕਿੰਡ ਹੈ, ਸੋ ਫਾਰਮਰ ਕੁਡ ਬੀ ਸੇਲ ਹਿਸ ਪ੍ਰੋਡਕਟ ਪ੍ਰੋਡਿਊਸ ਕ੍ਰੋਪਸ ਜਾਂ ਪ੍ਰੋਡਕਟਸ ਜਿਹੜੇ ਉਹ ਪ੍ਰਾਈਵੇਟ ਕੰਪਨੀ ਨੂੰ ਵੇਚ ਸਕਦੇ ਹਨ।
ज्योग्राफिकल रिस्ट्रिक्शंस है जड़ियाँ वो बिल्कुल ही जड़े हटा दीतियां गई, रिमूव कर दीतियां है, जो कि काफी वधिया सी। ठीक है, वो किसी भी स्टेट विच जाके अपनी क्रॉप्स नो, अपने प्रोडक्ट्स नो जेड़ा फार्मर बेच सकते सी। एपीएमसी नो खत्म कर दिता गया सी। ठीक है, ज्योग्राफिकल रिस्ट्रिक्शन ऑन पेपर गुड सी, परंतु फार्मर्स लिए जेड़ा वो एक बैड इंपैक्ट वाली सी। फार्मर कैन बी सेल हिज प्रोडक्ट्स प्रोड्यूस इन अदर स्टेट, कि जेड़े प्रोडक्ट्स है जेड़े प्रोड्यूस किए जा रहे सी उन्होंने फार्मर जेड़े अदर स्टेट विच जाके बेच सकते सी, जिस दिन की ट्रांसपोर्टेशन का खर्चा या होर कई तरह के खर्चे जेड़े उन्होंने प्रोडक्शन नाल जेड़ा जुड़न वाले सी। ठीक है, इस तरह की है कई तरह के ऑब्जेक्टिव्स है जेड़े फार्मर के अधीन है जेड़े रखे गए किसते वालों, बिल वन के अकॉर्डिंग। ठीक है, ये बिल है जो फार्म द्वारा फिर दस दिता गया है कि 2020 जो पास किया गया पार्लीमेंट द्वारा, लोक सभा एंड राज्य सभा द्वारा दोनों की है दोहां वालों इस नु की है मंजूरी दे दी गई, और पार्लीमेंट द्वारा भी इस नु हुण वर्तमान समय मंजूरी दे दी गई है। आओ हुण असीं जानते हाँ नैक्सट है स्टेट गवर्नमेंट का की रिएक्शन है। नैक्सट है बिल सैकेंड, बिल सेकंड है जेड़ा ये कॉन्ट्रैक्ट फार्मिंग रिलेटेड बिल सी। ठीक है, जिस अधीन की है कंपनी अपने प्रोडक्ट्स नु खरीदन लई किसान जेड़ा एक कॉन्ट्रैक्ट करेगा, कॉन्ट्रैक्ट बेस्ड पॉलिसी अपनाएगा किसते नाल, प्राइवेट कंपनीज नाल। ठीक है, दी बैड इंपैक्ट वाज डेट कंपनी स्टोरिंग हिज प्रोडक्ट प्रोड्यूस प्रोडक्ट इन हाई क्वांटिटी, कि कंपनीज है जेड़ी जदों प्रोडक्ट का वैल्यू है जेड़ा वह लो हो जाएगा। ठीक है, उस टाइम है जेड़ा कंपनी भारी मात्रा विच प्रोडक्शन नू खरीद लेनगियां, हाई क्वांटिटी विच खरीद लेनगियां ते उसनू स्टोर कर लेनगियां। ठीक है, ते जदों मुल वधिया उसनू वेच देनगियां। इस तरह की कंपनी भारी मात्रा विच जेड़ा फायदा चुक सकदियां हन ते फार्मर्स नू की है एक बैड इंपैक्ट का सामना जेड़ा करना पै सकता है। इन केस the farmer will not get the right value of the production, farmer nu jab maan lo unhone high quantity vich ek saal khareed liya, dusre saal unhone production hai jehdi unna di upaj nu properly nahi khareediya, to unna di production hai jehdi wastage wal javegi, te farmers nu ki hai unna di production unna di upaj da uchit mull hai jehda prapt nahi hovega. In this result ki ho sakda hai ki some farmer will get the suicide, कि कई फार्मर जेड़े तबाह होन कारण जे गरीब होन कारण प्रॉपरली अपनी उपज का मुल प्राप्त ना करन कारण सुसाइड वाल भी जा सकते हैं, जो कि साढ़े अज के समय की इंडिया की एक बहुत बड़ी समस्या रही है। सो फार्मर्स नू की है उन्हां दी उपज दा जेड़ा रोजी रोटी दे उपज मुल है जेड़ा प्राप्त होना बहुत ज्यादा जरूरी है, नहीं तो की है कई किसान लई कई तरह की प्रॉब्लम्स है जेड़ियां खड़ियां हो जाएंगी। ठीक है, इस अधीन की है पीएम मोदी दे जी दे द्वारा भी अनाउंस किया गया है कि फार्मर विल गेट द एमसी रेट फ्रॉम द प्रोडक्शन, कि फार्मर्स नु की है ओना नु एमसी रेट वाला जेड़ा रेट है जेड़ा प्रोडक्शन दा ओही प्राप्त होवेगा जेड़ा कि एपीएमसी विच किसानां नु प्राप्त हुंदा सी। नेक्स्ट है साडा बिल थर्ड, बिल थर्ड है जेड़ा ये हार्डिंग रिलेटेड है। ठीक है, हार्डिंग रिलेटेड है जिस अधीन की है स्टोरेज नाल जां फिर व्यापार नाल रिलेटेड है जेड़ा बिल थर्ड है जेड़ा साड़ा संबंधित है। इस अधीन की है किसान जिम्मेदार आड़ती है अनाज नूं की वड्डी मात्रा विच स्टोर कर सकदे, जिन्नी मर्जी वड्डी मात्रा विच स्टोर कर सकदे, पहला की सी एक लिमिटेड क्वांटिटी विच एक फार्मर है जेड़े जिम्मेदार आड़ती है सीगे एक लीगली तौर पर एक लिमिट तक है जेड़ा स्टोरेज कर सकते, परंतु इस लिमिट नो बिल थर्ड के अधीन बिल्कुल तौर पर हटा दिया गया है, तो फुली तौर पर जेड़ा अपनी प्रोडक्शन नो ओहो सेव कर सकते हैं, अते प्राइवेट प्लेयर्स है जेड़े वो जिनी मर्जी मात्रा विच प्रोडक्ट्स नो स्टोर कर सकते हैं। तो किसानों नो की है डर किस गल का है कि फार्मर्स फियर्स डैट द कंपनी विल गेट द फार्मर प्रोड्यूस प्रोडक्ट इन हाई क्वांटिटी व्हेन द प्रोडक्शन विल वैल्यू इज लो, कि जदों फार्मर्स नूं ये डर है कि कंपनी जदों प्रोडक्शन की वैल्यू लो होने की है हाई क्वांटिटी विच जो प्रोडक्शन
ਜਾਂ ਪ੍ਰੋਡਕਟਸ ਨੂੰ ਖਰੀਦ ਲਵੇਗੀ ਅਤੇ ਜਦੋਂ ਇਸ ਦਾ ਮੁੱਲ ਹਾਈ ਹੋਇਆ ਉਸਨੂੰ ਵੇਚ ਦੇਵੇਗੀ। ਠੀਕ ਹੈ, ਪਰੰਤੂ ਕੀ ਹੋਇਆ ਕਿ ਜਦੋਂ ਨੈਕਸਟ ਈਅਰ ਮੰਨ ਲਓ ਪ੍ਰੋਡਕਸ਼ਨ ਦੀ ਵੈਲਿਊ ਹੈ ਜਿਹੜੀ ਹਾਈ ਹੋ ਗਈ, ਤਾਂ ਕੀ ਹੈ ਕੰਪਨੀ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਇਹ ਉਚਿਤ ਮਾਤਰਾ ਵਿੱਚ ਇਹਨਾਂ ਪ੍ਰੋਡਕਟਸ ਨੂੰ ਨਹੀਂ ਖਰੀਦੇਗੀ। ਕਿਸ ਤੋਂ? ਕਿਸਾਨਾਂ ਤੋਂ, ਜਿਸ ਅਧੀਨ ਕਿ ਕਿਸਾਨਾਂ ਦੀ ਫਸਲ ਹੈ ਜਿਹੜੀ, ਕਿਸਾਨਾਂ ਦੀ ਉਪਜ ਹੈ ਜਿਹੜੀ, ਉਹ ਉਚਿਤ ਮੁੱਲ ਵਿੱਚ ਨਹੀਂ ਵਿਕੇਗੀ ਅਤੇ ਕਿਸਾਨਾਂ ਨੂੰ ਉਚਿਤ ਮੁੱਲ ਪ੍ਰਾਪਤ ਨਹੀਂ ਹੋਵੇਗਾ, ਜਿਸ ਅਧੀਨ ਕਿ ਕਿਸਾਨਾਂ ਨੂੰ ਭਾਰੀ ਮਾਤਰਾ ਵਿੱਚ ਨੁਕਸਾਨ ਦਾ ਜਾਂ ਕਈ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਨ ਕੇਸ ਫਾਰਮਰ ਲੋਸ ਇਸ ਪ੍ਰੋਡਕਸ਼ਨ ਵੈਲਿਊ ਦੀ ਸਿਚੁਏਸ਼ਨ ਵਿਲ ਕ੍ਰੀਏਟ ਮੈਨੀ ਪ੍ਰੋਬਲਮਸ, ਕਿ ਇਹ ਅਜਿਹੇ ਤਰ੍ਹਾਂ ਦੀ ਕਈ ਗੱਲਾਂ ਹੈ ਜਿਹੜੀਆਂ ਇਹ ਫਾਰਮਰਸ ਲਈ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੂੰ ਕ੍ਰੀਏਟ ਕਰਨ ਵਾਲੀਆਂ ਸੀ। ਠੀਕ ਹੈ, ਇਸ ਅਧੀਨ ਕੀ ਹੈ ਹਰੇਕ ਪ੍ਰੋਡਕਟਸ ਨੂੰ ਜਦੋਂ ਉਚਿਤ ਮਾਤਰਾ ਵਿੱਚ ਪ੍ਰਾਪਤ ਨਹੀਂ ਕੀਤਾ ਗਿਆ ਕਿਸ ਵੱਲੋਂ, ਪ੍ਰਾਈਵੇਟ ਕੰਪਨੀ ਵੱਲੋਂ, ਤਾਂ ਫਾਰਮਰ ਦੀ ਜਿਹੜੀ ਪ੍ਰੋਡਕਸ਼ਨ ਉਹ ਵੇਸਟ ਜਾਏਗੀ ਅਤੇ ਉਚਿਤ ਮੁੱਲ ਪ੍ਰਾਪਤ ਨਹੀਂ ਹੋਵੇਗਾ। ਸੋ ਫਾਰਮਰ ਵੱਲੋਂ ਬਿੱਲ 3 ਦਾ ਰਿਲੇਟਡ ਬਿੱਲ ਹੈ ਜਿਹੜਾ, ਇਸ ਦਾ ਅਗੇਂਸਟ ਪ੍ਰੋਟੈਸਟ ਹੈ ਜਿਹੜਾ, ਇਹਨਾਂ ਕਈ ਕਾਰਨਾਂ ਵੱਲੋਂ ਕੀਤਾ ਗਿਆ ਸੀ। ਆਓ ਹੁਣ ਅਸੀਂ ਜਾਣਦੇ ਹਾਂ ਡਿਮਾਂਡਸ ਆਫ ਫਾਰਮਰ ਆਰਗੇਨਾਈਜੇਸ਼ਨ। ਤੁਸੀਂ 10-12 ਦਿਨਾਂ ਤੋਂ ਤੁਸੀਂ ਦੇਖ ਹੀ ਰਹੇ ਹੋ ਕਿਸਾਨਾਂ ਵੱਲੋਂ ਕਈ ਤਰ੍ਹਾਂ ਦੇ ਪ੍ਰੋਟੈਸਟ ਹੈ ਜਿਹੜੇ ਉਹ ਇੰਡੀਆ ਦੇ ਕਈ ਹਿੱਸਿਆਂ ਵਿੱਚ ਦੇਖਣ ਨੂੰ ਮਿਲੇ ਹਨ। ਠੀਕ ਹੈ, ਜਿਸ ਅਧੀਨ ਕੀ ਹੈ 3 ਬਿੱਲਾਂ ਦਾ ਫਾਰਮਰਸ ਵੱਲੋਂ ਪ੍ਰੋਟੈਸਟ ਕੀਤਾ ਗਿਆ ਹੈ, ਉਹਨਾਂ ਵੱਲੋਂ ਕਈ ਕੰਪਲੇਂਟਸ ਵੀ ਕੀਤੀਆਂ ਗਈਆਂ। ਆਓ ਹੁਣ ਅਸੀਂ ਉਸ ਦੇ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਕਿਸਾਨ ਆਰਗਨਾਈਜੇਸ਼ਨ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ 3 ਬਿੱਲ ਹੈ ਇਹ ਪ੍ਰਾਈਵੇਟ ਕੰਪਨੀਜ਼ ਦੇ ਪੱਖ ਵਿੱਚ ਕੀਤੇ ਗਏ ਹਨ। ਠੀਕ ਹੈ, ਉਹਨਾਂ ਦੇ ਫਾਇਦੇ ਵਾਲੀ ਸੋਚ ਕੇ ਕੀਤੇ ਗਏ ਹਨ, ਪ੍ਰਾਈਵੇਟਾਈਜੇਸ਼ਨ ਵੱਲ ਸੋਚ ਕੇ ਕੀਤੇ ਗਏ ਹਨ। ਜੇਕਰ ਪਾਰਲੀਮੈਂਟ ਜਾਂ ਸਰਕਾਰ ਚਾਹੁੰਦੀ ਤਾਂ ਕੀ ਹੈ ਕੰਟਰੈਕਟ ਫਾਰਮਿੰਗ ਵਿੱਚ MSP ਦਾ ਰੇਟ ਹੈ ਜਿਹੜਾ ਜੋੜ ਸਕਦੀ ਸੀ। ਫਾਰਮਰ ਆਰਗਨਾਈਜੇਸ਼ਨ ਵੱਲੋਂ ਇਹ ਵੀ ਕਿਹਾ ਗਿਆ ਕਿ ਓਨਲੀ ਓਨ 6% ਜਿਹੜੇ ਫਾਰਮਰ ਹੈ ਜਿਹੜੇ ਉਹ APMC ਵਿੱਚ ਪਹੁੰਚ ਕੇ ਆਪਣੀ ਉਪਜ ਦਾ ਉਚਿਤ ਮੁੱਲ ਪ੍ਰਾਪਤ ਕਰ ਸਕਦੇ ਹਨ। ਗੁੱਡ ਰੇਟਸ MSP ਸਿਰਫ ਹੈ ਜਿਹੜਾ ਵੀਟ ਐਂਡ ਰਾਈਸ ਨੂੰ ਹੀ ਪ੍ਰਾਪਤ ਹੁੰਦਾ ਸੀ। ਠੀਕ ਹੈ, ਤੋ MSP ਟੂ ਬੀ ਮੇਡ ਆ ਲੀਗਲ ਰਾਈਟ, ਇੱਕ ਲੀਗਲੀ ਰਾਈਟ ਬਣਾ ਦਿੱਤਾ ਜਾਣਾ ਚਾਹੀਦਾ ਹੈ ਕਿਸ ਵੱਲੋਂ, ਕਿ ਗੌਰਮੈਂਟ ਵੱਲੋਂ ਕਿਸਾਨਾਂ ਨੂੰ, ਤਾਂ ਕਿ ਉਚਿਤ ਮੁੱਲ ਹੈ ਜਿਹੜਾ ਪ੍ਰਾਪਤ ਹੋ ਸਕੇ। ਠੀਕ ਹੈ, ਤੇ ਜਿਹੜਾ ਮਿਡਲ ਮੈਨ ਹੈ ਜਿਹੜਾ ਉਸਨੂੰ ਉਸਦਾ ਖਾਤਮਾ ਹੈ ਜਿਹੜਾ, ਜਾਂ ਉਸਦੀ ਉਪਾਧੀ ਦੀ ਜਿਹੜੀ ਖਾਤਮਾ ਹੈ ਜਿਹੜਾ ਨਹੀਂ ਕੀਤਾ ਜਾਣਾ ਚਾਹੀਦਾ। APMC ਵਿੱਚ ਕੀ ਹੈ ਸੁਧਾਰਾਂ ਦੀ ਲੋੜ ਹੈ, ਨਾ ਕਿ ਉਸਨੂੰ ਖਤਮ ਕਰਨ ਦੀ ਲੋੜ ਹੈ। ਠੀਕ ਹੈ, ਦੀ ਮਿਡਲ ਮੈਨ ਦੇ ਤੌਰ ਤੇ ਕੀ ਹੈ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਮਿਡਲ ਮੈਨ ਹੈ ਜਿਹੜਾ ਉਹ ਐਜ਼ ਅ ਗੌਰਮੈਂਟ ਵਿੱਚ ਪਹਿਲਾਂ ਵਰਕ ਕਰਦਾ ਸੀ, ਕਿਸ ਗੌਰਮੈਂਟ ਲਈ ਵਰਕ ਕਰਦਾ ਸੀ ਬਿੱਲ ਦੇ ਪਾਸ ਹੋਣ ਤੋਂ ਪਹਿਲਾਂ। ਹੁਣ ਕੀ ਹੈ ਉਹ ਵਰਕ ਕਰੇਗਾ ਪ੍ਰਾਈਵੇਟ ਕੰਪਨੀਜ਼ ਲਈ। ਮੰਨ ਲਓ ਇੰਡੀਆ ਵਿੱਚ ਕੋਈ ਵੀ ਪ੍ਰਾਈਵੇਟ ਕੰਪਨੀ ਹੈ ਜਿਹੜੀ ਬਾਹਰੋਂ ਆਉਂਦੀ ਹੈ, ਤਾਂ ਉਸਨੂੰ ਪਤਾ ਨਹੀਂ ਹੋਵੇਗਾ ਕਿ ਕਿਹੜਾ ਕਿਸਾਨ ਦੀ ਪ੍ਰੋਡਕਸ਼ਨ ਜਿਹੜੇ ਕਿਹੜੇ ਸਟੇਟ ਵਿੱਚ ਵਧੀਆ ਹੋਵੇਗੀ। ਤਾਂ ਜਿਹੜਾ ਮਿਡਲ ਮੈਨ ਹੀ ਹੈ ਜਿਹੜਾ ਉਹਨਾਂ ਦੇ ਕੰਟੈਕਟ ਹੈ ਜਿਹੜੇ ਵਧੀਆ ਹੋਣ ਕਾਰਨ ਕੀ ਹੈ ਪ੍ਰਾਈਵੇਟ ਕੰਪਨੀਜ਼ ਹੈ ਜਿਹੜੇ ਉਹਨਾਂ ਨਾਲ ਲਿੰਕ ਕ੍ਰੀਏਟ ਕਰਨਗੀਆਂ, ਅਤੇ ਉਹਨਾਂ ਜਿਸ ਵੀ ਸਟੇਟ ਵਿੱਚ ਜਿਹੜਾ ਮੰਨ ਲਓ ਪ੍ਰੋਡਕਸ਼ਨ ਵਧੀਆ ਹੁੰਦੀ ਹੈ ਜਾਂ ਜਿਸ ਕਿਸਾਨ ਦੀ ਹੋਵੇਗੀ, ਉਹਨਾਂ ਨਾਲ ਲਿੰਕ ਕ੍ਰੀਏਟ ਕਰਕੇ ਜਿਹੜਾ ਪ੍ਰੋਡਕਸ਼ਨ ਨੂੰ ਜਾਂ ਪ੍ਰੋਡਕਟਸ ਨੂੰ ਜਿਹੜਾ ਆਪਣੀ ਕੰਪਨੀ ਲਈ ਪ੍ਰਾਪਤ ਕਰ ਸਕਦੀਆਂ ਹਨ। ਠੀਕ ਹੈ, ਗੌਰਮੈਂਟ ਚਾਹੁੰਦੀ ਕਿਸਾਨ ਆਰਗਨਾਈਜੇਸ਼ਨ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਗੌਰਮੈਂਟ ਚਾਹੁੰਦੀ ਤਾਂ ਕੀ ਹੈ ਬਿੱਲ ਦੇ ਅਕੋਰਡਿੰਗ ਲੀਗਲੀ ਜਿਹੜਾ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਸਕਦਾ ਸੀ ਕੌਨਸਟੀਟਿਊਸ਼ਨ ਮੈਥਡਸ ਦੇ। ਠੀਕ ਹੈ, ਇਨ APMC ਕੈਨੋਟ ਗੈਟ ਪ੍ਰੋਵਾਈਡਡ ਪ੍ਰੋਪਰ ਓਪਰਚੁਨਿਟੀ ਟੂ ਸੋਲਡ ਹਿਸ ਕ੍ਰੌਪ ਟੂ ਦੀ ਆਲ ਦੀ ਫਾਰਮਰ, ਕਿ ਹਰੇਕ ਕਿਸਾਨ ਨੂੰ ਇਹ ਓਪਰਚੁਨਿਟੀ ਨਹੀਂ ਮਿਲਦੀ ਕਿ ਉਹ ਪ੍ਰਾਈਵੇਟ ਕੰਪਨੀਆਂ ਨਾਲ ਲਿੰਕ ਕ੍ਰੀਏਟ ਕਰਕੇ ਆਪਣੀ ਉਪਜ ਨੂੰ ਜਿਹੜਾ ਉਚਿਤ ਮੁੱਲ ਪ੍ਰਾਪਤ ਕਰ ਸਕੇ। ਇੱਕ APMC ਹੀ ਸੀ ਜਿਸ ਅਧੀਨ ਕੀ ਹੈ ਕਿ ਛੋਟੇ ਕਿਸਾਨ ਵੀ ਜਿਹੜੇ ਉਹ ਇਹਨਾਂ ਮੰਡੀਆਂ ਵਿੱਚ ਜਾ ਕੇ ਆਪਣੀ ਪ੍ਰੋਡਕਸ਼ਨ ਨੂੰ, ਆਪਣੀ ਉਪਜ ਨੂੰ, ਆਪਣੇ ਪ੍ਰੋਡਕਟਸ ਨੂੰ ਵੇਚ ਸਕਦੇ ਸੀ ਅਤੇ ਉਹਨਾਂ ਦਾ ਮੁੱਲ ਹੈ ਜਿਹੜਾ ਪ੍ਰਾਪਤ ਕਰ ਸਕਦੇ ਸੀ। ਓਨਲੀ ਓਨ 6% ਫਾਰਮਰ ਹੈ ਜਿਹੜੇ
ਉਹਨਾਂ ਨੂੰ ਓਪਰਚੁਨਿਟੀ ਮਿਲਦੀ ਹੈ ਕਿ ਉਹ APMC ਵਿੱਚ ਪਹੁੰਚ ਕੇ ਆਪਣੀ ਪ੍ਰੋਡਕਸ਼ਨ ਨੂੰ ਵੇਚ ਸਕਦੇ ਸੀ। ਫਾਰਮਰ ਵਾਂਟਸ ਦੈਟ APMC ਟੂ ਬੀ ਮੇਡ ਅ ਲੀਗਲ ਰਾਈਟ। ਫਾਰਮਰ ਚਾਹੁੰਦੇ ਹਨ ਕਿ APMC ਵਿੱਚ ਜਿਹੜਾ ਰੇਟ ਸਨ ਉਹਨਾਂ ਨੂੰ ਪ੍ਰਾਪਤ ਹੁੰਦਾ ਸੀ ਉਹੀ ਪ੍ਰਾਈਵੇਟ ਕੰਪਨੀਆਂ ਵੱਲੋਂ ਵੀ ਪ੍ਰਾਪਤ ਹੋਣਾ ਚਾਹੀਦਾ ਐਜ ਅ ਲੀਗਲ ਰਾਈਟ ਹੈ ਜਿਹੜਾ ਇਸਨੂੰ ਬਣਾ ਦਿੱਤਾ ਜਾਣਾ ਚਾਹੀਦਾ। ਇਸ ਤਰ੍ਹਾਂ ਕੀ ਹੈ ਫਾਰਮਰ ਬਿੱਲ ਦੇ ਅਧੀਨ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਪ੍ਰੋਟੈਸਟ ਕੀਤੇ ਗਏ ਜਿਸ ਅਧੀਨ ਫਾਰਮਰਸ ਨੂੰ ਕਈ ਪ੍ਰਕਾਰ ਦੇ ਡਰ ਸੀ ਕਿ ਉਹਨਾਂ ਵੱਲੋਂ ਕੀ ਹੈ ਇਹ ਖਤਰੇ ਹੋ ਸਕਦੇ ਹਨ ਇਹ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ ਹਨ ਅਤੇ ਗੌਰਮੈਂਟ ਵੱਲੋਂ ਕੀ ਹੈ ਇਹਨਾਂ ਨੂੰ ਨਕਾਰਿਆ ਗਿਆ ਅਤੇ ਫਾਰਮਰਸ ਨੂੰ ਵੱਲੋਂ ਜਿਹੜਾ ਇਹ ਪ੍ਰੋਟੈਸਟ ਹੈ ਜਿਹੜਾ ਅੱਜ ਵੀ ਕਈ ਥਾਵਾਂ ਤੇ ਦੇਖਣ ਨੂੰ ਮਿਲਦਾ ਹੈ। ਫਾਰਮਰਸ ਹੈ ਜਿਹੜੇ ਇਹ ਜ਼ਰੂਰੀ ਨਹੀਂ ਹੈ ਵੀ ਹਰੇਕ ਸਟੇਟ ਵਿੱਚ ਵਧੀਆ ਰਹੀ ਹੋਵੇਗੀ ਫਾਰਮਰਸ ਬਿੱਲ, ਪਰੰਤੂ ਜਿਹੜਾ ਇਸ ਦਾ ਬੈਡ ਇੰਪੈਕਟ ਹੈ ਜਿਹੜਾ ਕਾਫੀ ਸਟੇਟ ਵਿੱਚ ਦੇਖਣ ਨੂੰ ਮਿਲਿਆ ਹੈ। ਸੋ ਸਟੂਡੈਂਟਸ ਇਹ ਸੀ ਸਾਡੀ ਫਾਰਮਰ ਬਿੱਲ 2020 ਨਾਲ ਰਿਲੇਟਡ ਮੇਰੀ ਵੀਡੀਓ। ਠੀਕ ਹੈ, ਪਲੀਜ਼ ਇਸ ਵੀਡੀਓ ਨੂੰ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੈਂਕ ਯੂ।